नाभा ब्लाक दे पिंड मल्लोवाल दा प्रोफेसर जोड़ा लोगों नूं जोड़ रहा है पंजाबी विरसे दे नाल। डेढ़ एकड़ दे विच 44 कमरियां दा यह मिनी पिंड वसाउण दे लई 70 लाख रुपए कर चुके ने खर्च। प्रोफेसर जोड़े दे वल्लों इस मिनी पिंड नूं तख्त हजारे दा नाम दिता गया है। पंजाब विच कुछ इस तरह के भी व्यक्ति ने जो कि अपनी पंजाब दी पुरातन मिट्टी अते विरसे दे नाल जुड़े हुए ने अते पंजाब दी नौजवान पीढ़ी जो कि अपना विरसा अते पुरातन सभ्याचार नूं भुल चुकी है उन्हां दे लई इक सेध दा काम कर रहे ने। एक इस प्रकार दी ही सेध दा काम नाभा ब्लॉक दे पिंड मल्लेवाल दा प्रोफेसर जोड़ा दे रहा है जिसने अपने खेत विच डेढ़ एकड़ दे विच 44 कमरियां दा पुरातन घर बना के एक वखरा मिनी पिंड ही वसा दिता। प्रोफेसर जोड़े ने हुण तक इस मिनी पिंड नूं वसाउण दे लई 70 लाख रुपए खर्च कर दिते ने अते उन्होंने कहा कि करीब 1.5 करोड़ रुपए होर भी इस दे उपर इस्तेमाल किते जाणगे। यह पंजाब दा पहला पिंड है जो कि पुरातन विरसे दे नाल लैस है। यह जो दिल खिचवीं तस्वीरां तुसीं अपनी स्क्रीन दे उपर वेख रहे हो यह लाहौर जां पाकिस्तान दीआं नहीं क्योंकि सब तो ज्यादा कच्चे मकान लाहौर पाकिस्तान दे विच ही वेखण नूं मिलदे ने। यह तस्वीरां हन नाभा ब्लाक दे पिंड मल्लेवाल दीआं जिथे प्रोफेसर अर्शदीप सिंह अते उन्हां दी पत्नी डॉक्टर कमलदीप कौर दे वल्लों एक वक्री ही मिसाल पेश कीती गई है अते यह मिनी पिंड पंजाब दे विच ही नहीं संगो विदेशां दे विच भी खिच दा केंद्र बन चुका है। प्रोफेसर जोड़े दे वल्लों इस मिनी पिंड नूं तख्त हजारे दा नाम दिता गया है। प्रोफेसर जोड़े वल्लों बीते साल कोरोना महामारी दे चलदियां लॉकडाउन करफ्यू दे तहत 1 साल दे दरमियान इस नूं तैयार कीता गया। इस कच्चे घरां नूं बनाउण दे लई जिथे विरासती गेट तों इलावा विरासती चीजां इकट्ठियां करन दे विच उन्हां नूं कड़ी मेहनत अते मुशक्कत करनी पई पर नतीजा तुहाडे सामने है। हाँ जी, मोटिव साडा इह सीगा जी वी एक फार्म हाउस असीं कच्चे घरां दा सानूं शौक सीगा जी अपने लिए फार्म हाउस असीं परसनल इत्थे बनाउणा सीगा जी। स्विमिंग पूल वगैरह साडा आइडिया सीगा जी पहलां करांगे ते फिर सानूं कुछ प्रोफेशनल बंदे मिले जी जो कि फोटोग्राफी अते फिल्म इंडस्ट्री नाल रिलेटिड सीगे जी। फिर उहनां नाल असीं थोड़ा चलो कॉन्टैक्ट किया जी कुछ प्रोफेशनल बंदे होर ज़्यादा हायर नाल असीं टच च आए तो उन्होंने फिर सानूं यह भी दस्सिया भी चलो ये प्री वैडिंग शूट ते मूवी शूटिंग दी वगैरह लई एक वधिया अपना बिजनेस लई भी सोर्स बन सकदा आ तो फिर असीं उन्हूं टैक्निकली प्रोपर वड्डे लैवल ते लैके चले जी ते तकरीबन 1 साल इस नूं तैयार होने लई लगे जी ते बस हुण बन के तुहाडे सामने आ जी। जो COVID-19 दा जिहड़ा दौर सी ज़्यादातर दुनिया दा बहुत लॉस होया जी उस ते बड़ियां जानां गईयां ਅਤੇ ਬੜੀ ਦੁੱਖ ਦੀ ਗੱਲ ਹੈ ਬਟ ਕੁਦਰਤ ਹੈ ਜੀ ਕਿਸੇ ਦੇ ਹੱਕ 'ਚ ਕਿਸੇ ਦੇ ਖਿਲਾਫ਼ ਹੋ ਜਾਂਦੀ ਹੈ ਜੀ। ਸਾਨੂੰ ਕੋਵਿਡ ਨੇ ਫੇਵਰ ਕੀਤਾ ਜੀ ਅਸੀਂ ਦੋਨੋਂ ਹਸਬੈਂਡ ਵਾਈਫ ਰਿਸਰਚ 'ਚ ਸੀਗੇ ਜੀ ਅਤੇ ਟਾਈਮ ਸਾਡੇ ਕੋਲ ਉਦੋਂ ਬਿਲਕੁਲ ਨਹੀਂ ਸੀ। ਕੋਵਿਡ ਦੇ ਦੌਰਾਨ ਕੀ ਹੈ ਜੀ ਯੂਨੀਵਰਸਿਟੀਜ਼ ਬੰਦ ਹੋ ਗਈਆਂ ਕਲਾਸਿਸ ਔਨਲਾਈਨ ਹੋ ਗਈਆਂ ਅਤੇ ਅਸੀਂ ਪਟਿਆਲੇ ਰਹਿੰਦੇ ਸੀ ਜੀ ਵਾਪਸ ਪਿੰਡ ਆ ਗਏ ਅਤੇ ਸਾਨੂੰ ਉਦੋਂ ਟਾਈਮ ਮਿਲ ਗਿਆ ਜੀ ਇਸ ਕੰਮ ਲਈ ਅਤੇ ਅਸੀਂ ਪੂਰਾ ਜੋ 1 ਸਾਲ ਜੋ ਕੋਵਿਡ ਵਾਲਾ ਸੀਗਾ ਜੀ ਇੱਥੇ ਅਸੀਂ ਇਨਪੁੱਟ ਦਿੱਤੀ ਅਤੇ ਮਿਹਨਤ ਕੀਤੀ ਜੀ। ਇਹ ਆਪਣੇ ਕੋਲ ਟੋਟਲ 8 ਕਿੱਲੇ ਜ਼ਮੀਨ ਹੈ ਜੀ ਇਸ ਜਗ੍ਹਾ 'ਤੇ ਅਤੇ 1.5 ਕਿੱਲੇ ਦੇ ਵਿੱਚ ਆਪਾਂ ਤਿਆਰ ਕੀਤਾ ਜੀ। ਜਿੱਦਾਂ ਇੱਕ ਪਿੰਡ ਹੈ ਜੀ ਕੱਚੇ ਘਰਾਂ ਦਾ ਹੈ ਨਾ ਉਸ ਕੰਸੈਪਟ ਦੇ ਰਿਲੇਟਿਡ ਆਪਾਂ ਇਹਦਾ ਤਖ਼ਤ ਹਜ਼ਾਰਾ ਫਾਰਮਸ ਨਾਮ ਰੱਖਿਆ ਜੀ। ਜੋ ਪੁਰਾਣੀਆਂ ਚੀਜ਼ਾਂ ਜੋ ਵੀ ਆਪਣੇ ਵਿਰਸੇ ਨਾਲ ਸੰਬੰਧਿਤ ਸੀਗੀਆਂ ਜੀ ਉਹ ਅਸੀਂ ਬਹੁਤ ਮਿਹਨਤ ਕਰਕੇ ਲੱਭ ਕੇ ਲਿਆਉਂਦੇ ਜੀ। ਤਕਰੀਬਨ ਖੇਤੀਬਾੜੀ ਜਾਂ ਘਰ ਦੇ ਕੰਮ 'ਚ ਜੋ ਵੀ ਵਰਤੋਂ 'ਚ ਆਉਂਦੇ ਸੀਗੇ ਜੀ ਔਜ਼ਾਰ ਜਾਂ ਬਰਤਨ ਵਗੈਰਾ ਉਹ ਸਾਰੇ ਆਪਾਂ ਇਕੱਠੇ ਕੀਤੇ ਆ ਜੀ ਅਤੇ ਬਾਕੀ ਸਾਰੇ ਗੇਟ ਪੁਰਾਣੇ ਐਂਟੀਕ ਆ ਜੀ। ਹਰ ਇੱਕ ਚੀਜ਼ ਜੋ ਤੁਹਾਨੂੰ ਇੱਥੇ ਦੇਖੇਗੀ ਉਹ ਸਭ ਐਂਟੀਕ ਹੈ। ਕਿਸ ਤਰ੍ਹਾਂ ਸਾਲ ਤੋਂ ਲੈ ਕੇ 100 ਸਾਲ ਤੋਂ ਲੈ ਕੇ 150 ਸਾਲ ਤੱਕ ਪੁਰਾਣੀ ਆਪਣੇ ਕੋਲ ਚੀਜ਼ਾਂ ਜੀ। ਉਹਦੇ 'ਚ ਜੀ ਅਸੀਂ ਪਹਿਲਾਂ ਬੜੀ ਭਗਾਈ ਮਾਰੀ ਤਕਰੀਬਨ ਚੰਡੀਗੜ੍ਹ ਤੋਂ ਲੈ ਕੇ ਗੰਗਾਨਗਰ ਭੀਖੀ ਮਾਨਸਾ ਤੱਕ ਸਾਰੇ ਕਬਾੜੀਆਂ ਦੇ ਅਸੀਂ ਕੰਟੈਕਟ ਨੰਬਰ ਲਏ ਜੀ। ਫਿਰ ਸਾਨੂੰ ਇੱਕ ਆਪਣੇ ਵੱਡੇ ਵੀਰ ਹੈ ਜੀ ਫਤਿਹਗੜ੍ਹ ਸਾਹਿਬ ਤੋਂ ਸਤਨਾਮ ਸਿੰਘ ਪਿੰਡ ਜੜਖੇਲਾ ਖੇੜੀ ਤੋਂ ਅਤੇ ਵੀਰ ਨੂੰ ਪੰਜਾਬੀ ਕਲਚਰ ਦੀ ਯੂਨੀਵਰਸਿਟੀ ਕਿਹਾ ਜਾਂਦਾ ਆ ਉਹਨਾਂ ਨੇ ਸਾਨੂੰ ਬੜਾ ਗਾਈਡ ਕੀਤਾ ਸਾਰਾ ਸਮਾਨ ਅਤੇ ਲੱਕੜੀ ਵਗੈਰਾ ਉਹਨਾਂ ਨੇ ਸਾਨੂੰ ਹੈਲਪ ਕੀਤੀ ਜੀ ਲੱਭਣ 'ਚ। ਸਾਨੂੰ ਮੌਕੇ 'ਤੇ ਸੁੱਕੀ ਲੱਕੜ ਦੀ ਬੜੀ ਦਿੱਕਤ ਆਈ ਜੀ ਹੈ ਨਾ ਕਿਉਂਕਿ ਬਹੁਤ ਜ਼ਿਆਦਾ ਲੱਕੜ ਲੱਗਣੀ ਸੀ ਟਾਈਮ 'ਤੇ ਸੁੱਕੀ ਲੱਕੜ ਨਹੀਂ ਸੀ ਮਿਲਦੀ। 300 ਕੁਇੰਟਲ ਕਿੱਕਰ ਲੱਗ ਗਈ ਹੈ ਜੀ ਇੱਥੇ ਉਹ ਸਾਰੀ ਵੀਰ ਨੇ ਸਾਡੇ ਨਾਲ ਫਿਰ ਕੇ ਹੈਲਪ ਕੀਤੀ ਜੀ ਬਹੁਤ ਬਹੁਤ ਹੈਲਪ ਕੀਤੀ ਉਹਨਾਂ ਨੇ ਜੀ। ਇਹ ਜੋ ਨੋਰਮਲ ਆਪਣੀ ਬ੍ਰਿਕਸ ਨੇ ਲਾਲ ਇੱਟ ਆਪਾਂ ਕਹਿ ਦਿੰਦੇ ਹਾਂ ਉਹਦੇ ਵਿੱਚ ਪੱਕੀ ਚਿਣਾਈ ਹੋਈ ਹੈ ਜੀ ਅਤੇ ਬਾਹਰੋਂ ਪੁਰਾਣੀ ਉਹੀ ਰਵਾਇਤੀ ਤਰੀਕੇ ਨਾਲ ਆਪਾਂ ਤੂੜੀ ਮਿੱਟੀ ਦੀ ਘਾਣੀ ਜਿੱਦਾਂ ਪਹਿਲਾਂ ਲੋਕ ਬਣਾਉਂਦੇ ਸੀ ਹੈ ਨਾ ਜੀ ਚੀਕਣੀ ਮਿੱਟੀ ਐਕਚੁਅਲੀ ਕਲੇ ਕੰਟੈਂਟ ਜ਼ਿਆਦਾ ਹੁੰਦਾ ਉਸ ਮਿੱਟੀ 'ਚ ਉਹ ਵਾਲੀ ਮਿੱਟੀ ਦਾ ਪਲਸਤਰ ਕਰਕੇ ਜੀ ਇੱਕ ਵਾਰ ਜਦੋਂ ਸੁੱਕ ਗਿਆ ਅਤੇ ਇਹਨੂੰ ਫਿਰ ਬਾਹਰੋਂ ਦੂਸਰਾ ਸੈਕਿੰਡ ਕੋਟਾ ਜੀ ਉਹ ਪੀਲੀ ਮਿੱਟੀ ਦਾ ਕੀਤਾ ਗਿਆ ਜੀ। ਇਨਵੈਸਟਮੈਂਟ ਦਾ ਤਕਰੀਬਨ ਇਹ 'ਚ 70 ਲੱਖ ਦੇ ਕਰੀਬ ਹੋ ਚੁੱਕੀ ਹੈ ਜੀ। ਅਤੇ ਹੋਰ ਕਿੰਨਾ ਕੁ ਰਹਿ ਗਿਆ ਕੰਮ ਜੀ, ਕਿੰਨੇ ਕੁ ਉਮੀਦ ਆ ਵੀ ਹੋਰ ਕਾਫੀ ਤੁਸੀਂ ਲੈ ਕੇ ਜਾਓਗੇ ਅੱਗੇ ਤੱਕ? ਹਾਂਜੀ ਹਾਂਜੀ, ਜੋ ਸਾਡਾ ਮੈਪ ਜੋ ਅਸੀਂ ਬੰਬੇ ਤੋਂ ਆਰਟ ਡਾਇਰੈਕਟਰ ਜਿਹੜੇ ਉਹ ਹਾਇਰ ਕੀਤੇ ਸੀ ਜੀ
ਉਹਨਾਂ ਦੇ ਨਕਸ਼ੇ ਮੁਤਾਬਕ ਜੋ ਸਾਡੇ ਵੈਸਟਰਨ ਥੀਮ ਕੁਛ ਪੈਂਡਿੰਗ ਹੈ, ਬਾਕੀ ਇੱਕ ਹਵੇਲੀ ਐਕਚੁਅਲ 'ਚ ਇੱਥੇ ਵੱਡੀ ਬੁਰੀ ਬਣਨੀ ਹੈ ਜੀ, ਉਹ ਆਉਣ ਵਾਲੇ ਟਾਈਮ 'ਚ ਅਸੀਂ 1-2 ਸਾਲਾਂ 'ਚ ਉਹਦੀ ਤਿਆਰੀ ਕਰਾਂਗੇ। ਅਸੀਂ ਤਕਰੀਬਨ 20 ਮਾਰਚ ਦੇ ਕਰੀਬ, ਨਹੀਂ ਸੋਰੀ 20 ਅਪ੍ਰੈਲ ਦੇ ਕਰੀਬ ਅਸੀਂ ਇੰਟਰਨੈੱਟ 'ਤੇ ਆਪਣਾ ਪੇਜ ਵਗੈਰਾ ਪਾ ਕੇ ਜੀ ਸੋਸ਼ਲ ਮੀਡੀਆ 'ਤੇ ਜੋ ਸੀਗਾ ਉਹ ਸ਼ੇਅਰ ਕੀਤਾ, ਅਤੇ ਪਾਕਿਸਤਾਨ ਤੱਕ ਤੋਂ ਸਾਨੂੰ ਫੋਨ ਹੈ ਜੀ ਫਿਲਮ ਡਾਇਰੈਕਟਰਾਂ ਦੇ ਵੀ ਸਾਨੂੰ ਇੱਥੇ ਬੁਲਾਓ, ਅਸੀਂ ਕੰਮ ਕਰਨਾ ਹੈ। ਬਾਕੀ ਬਾਹਰਲੀਆਂ ਕੰਟਰੀਆਂ ਤੋਂ ਬਹੁਤ ਆ ਰਿਹਾ ਜੀ, ਲੋਕਲ ਤਾਂ ਹੈ ਹੀ ਹੈ, ਡੇਲੀ ਵਿਜ਼ਿਟ ਹੈ ਜੀ ਇੱਥੇ ਆਪਣੇ। ਹੁਣ ਲੋਕਡਾਊਨ ਕਰਕੇ ਅਸੀਂ ਰੋਕਤਾ ਆ, ਗੇਟ ਵਗੈਰਾ ਬੰਦ ਕਰਤੇ ਆ ਜੀ, ਡੇਲੀ ਉਰੇ 70-80 ਬੰਦਿਆਂ ਦੀ ਵਿਜ਼ਿਟ ਸੀਗੀ ਜੀ, ਅਤੇ ਅਸੀਂ ਫ੍ਰੀ ਦਿਖਾਉਂਦੇ ਸੀ, ਕਦੇ ਕਿਸੇ ਨੂੰ ਚਾਰਜ ਨਹੀਂ ਕੀਤਾ। ਅਤੇ ਬਾਕੀ ਆਸਟ੍ਰੇਲੀਆ, ਕੈਨੇਡਾ, ਅਮੈਰੀਕਾ ਜਿੱਥੇ ਜਿੱਥੇ ਪੰਜਾਬੀ ਵਸੇ ਆ ਜੀ, ਸਾਰੇ ਕਿਤੋਂ ਆਪਾਂ ਨੂੰ ਫੋਨ ਆਉਂਦੇ ਆ ਜੀ। ਐਕਚੁਲੀ ਜੋ ਅਸੀਂ ਬਣਾਇਆ ਪਹਿਲਾਂ, ਅਸੀਂ ਆਪਸ 'ਚ ਡਿਸਕਸ ਇਹ ਨਹੀਂ ਕਰਦੇ ਹੁੰਦੇ ਸੀਗੇ ਕਿ ਅਸੀਂ ਇੰਨੇ ਵੱਡੇ ਲੈਵਲ 'ਤੇ ਇਹ ਚੀਜ਼ ਨੂੰ ਸੈਟਅਪ ਕਰਾਂਗੇ। ਸਾਡੇ ਦੋਨਾਂ ਦਾ ਸੀਗਾ ਕਿ ਅਸੀਂ ਪਟਿਆਲਾ ਸ਼ਿਫਟ ਕਰ ਗਏ ਹਾਂ, ਬਟ ਸਟਿਲ ਅਸੀਂ ਆਪਣੇ ਪਿੰਡ ਦੇ ਵਿੱਚ ਇੱਕ ਘਰ ਬਣਾਵਾਂਗੇ, ਖੇਤ ਬਣਾਵਾਂਗੇ। ਸਾਡੀ ਸ਼ੁਰੂ ਤੋਂ ਸੀਗੀ ਪਲੈਨਿੰਗ, ਇੱਕ ਕੱਚਾ ਘਰ ਬਣਾਵਾਂਗੇ, ਪਰ ਹੌਲੀ ਹੌਲੀ ਜਿੱਦਾਂ ਜਿਸ ਟਾਈਮ ਇਹਨਾਂ ਦੇ ਮਾਇੰਡ 'ਚ ਆਈਡੀਆ ਆਇਆ, ਐਟ ਦੈਟ ਟਾਈਮ ਮੈਂ ਘਰ ਨਹੀਂ ਸੀਗੀ, ਮੈਂ ਕਿਤੇ ਬਾਹਰ ਸੀਗੀ, ਇਹਨਾਂ ਨੇ ਮੈਨੂੰ ਕਾਲ ਕੀਤੀ ਕਿ ਇੱਦਾਂ ਇੱਦਾਂ ਆਪਾਂ ਸੋਚ ਰਹੇ ਹਾਂ ਕਿ ਆਪਾਂ ਕਰ ਲਈਏ। ਮੈਂ ਕਿਹਾ ਚਲੋ ਥੋੜ੍ਹਾ ਹੈਗਾ, ਆਪਾਂ ਕਰ ਲੈਂਦੇ, ਇਟਸ ਓਕੇ। ਬਟ ਜਦੋਂ ਹੌਲੀ ਹੌਲੀ ਇਹ ਦੇਖਦੇ ਰਹੇ, ਇਹਨਾਂ ਨੇ ਐਕਸਪਲੋਰ ਕੀਤੀਆਂ ਚੀਜ਼ਾਂ, ਅਤੇ ਫਿਰ ਮਤਲਬ ਇਹ ਪ੍ਰੋਜੈਕਟ ਸਾਡਾ ਵੱਡਾ ਹੁੰਦਾ ਗਿਆ, ਅਤੇ ਹੁਣ ਮੈਨੂੰ ਬਹੁਤ ਵਧੀਆ ਲੱਗਦਾ ਆ। ਈਵਨ ਕਿ ਮੈਂ ਐਕਸੈਪਟ ਕਰਦੀ ਹਾਂ ਕਿ ਮੈਂ ਮਤਲਬ ਪਿੰਡ 'ਚੋਂ ਸ਼ਹਿਰ ਜਾਣ ਲਈ ਸ਼ਾਇਦ ਇਹ ਵਿਲਿੰਗ ਨਹੀਂ ਸੀਗੇ, ਉਹਦੇ ਪਿੱਛੇ ਮੇਰਾ ਹੀ ਉਹ ਸੀਗਾ ਕਿ ਕਿਉਂਕਿ ਮੈਂ ਮਤਲਬ ਸ਼ਹਿਰ 'ਚ ਵੱਡੀ ਹੋਈ ਹਾਂ, ਅਤੇ ਮੈਂ ਪਿੰਡ ਦਾ ਜ਼ਿਆਦਾ ਮੈਨੂੰ ਰਹਿਣ ਸਹਿਣ ਨਹੀਂ ਪਤਾ ਸੀਗਾ, ਅਤੇ ਮੈਨੂੰ ਸੀਗਾ ਕਿ ਮੈਂ ਇੱਕ ਸਿਟੀ 'ਚ ਰਹਾਂ। ਪਰ ਹੁਣ ਮੈਨੂੰ ਵਧੀਆ ਲੱਗਦਾ, ਹੁਣ ਮੈਂ ਇੱਥੇ ਅਸੀਂ ਮਿਹਨਤ ਕਰਦੇ ਹਾਂ, ਅਤੇ ਸਾਨੂੰ ਅੱਛਾ ਲੱਗਦਾ ਮੈਨੂੰ ਇੱਥੇ ਸਮਾਂ ਬਤੀਤ ਕਰਨਾ। ਈਵਨ ਅਸੀਂ ਕਲਾਸਿਸ ਲੈ ਕੇ ਆਪਣੀਆਂ ਘਰ, ਸਾਨੂੰ ਸ਼ਾਮ ਨੂੰ ਇੱਦਾਂ ਹੁੰਦਾ ਕਿ ਚਲੋ ਇੱਕ ਚੱਕਰ ਉੱਥੇ ਜਾ ਕੇ ਲਾ ਕੇ 1-2 ਘੰਟੇ ਬਤੀਤ ਕਰਕੇ ਆਈਏ, ਵਧੀਆ ਲੱਗਦਾ ਮੈਨੂੰ ਇੱਥੇ। ਹੁਣ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਵਿੱਚ ਪਹਿਲਾਂ ਇਹ ਪਿੰਡ ਹੈਗਾ ਜਿਹੜੀ ਇਸ ਤਰ੍ਹਾਂ ਪੁਰਾਣੀ ਵਿਰਾਸਤ ਹੈ ਜਿਹੜੀ ਸਾਂਭ ਲਈ ਤੁਸੀਂ? ਹੁਣ ਮੈਨੂੰ ਬਹੁਤ ਵਧੀਆ ਲੱਗਦਾ ਆ, ਹੁਣ ਮੈਂ ਈਵਨ ਕਿ ਮੈਂ ਸੋਚਦੀ ਹਾਂ ਕਿ ਮੈਂ ਆਪਣਾ ਮੈਕਸੀਮਮ ਇਨਪੁੱਟ ਇਸ ਜਗ੍ਹਾ ਨੂੰ ਦੇਵਾਂ, ਸੋ ਦੈਟ ਮੈਂ ਇਹਨੂੰ ਹੋਰ ਬੈਟਰ ਕਰ ਸਕਾਂ, ਕਿ ਮੈਂ ਚਾਹੁੰਦੀ ਹਾਂ ਕਿ ਲੋਕ ਸਾਨੂੰ ਫੀਡਬੈਕ ਦੇਣ, ਰਿਵਿਊਜ਼ ਦੇਣ, ਸੋ ਦੈਟ ਅਸੀਂ ਇਹਨੂੰ ਹੋਰ ਬੈਟਰ ਕਰ ਸਕੀਏ, ਕਿ ਅਸੀਂ ਆਪਣਾ ਵਿਰਸਾ ਸੰਭਾਲ ਰਹੇ ਹਾਂ, ਸਾਡੇ ਲਈ ਬਹੁਤ ਫਕਰ ਵਾਲੀ ਗੱਲ ਹੈ ਇਹ। ਨਾਭਾ ਤੋਂ ਜਗਨਾਰ ਸਿੰਘ ਦੁਲੱਦੀ ਦੀ ਰਿਪੋਰਟ, ਚੜ੍ਹਦੀ ਕਲਾ, ਟਾਈਮ ਟੀਵੀ।